ਅੱਜ ਦੀ ਇਹ ਘਟਨਾ ਇੰਗਲੈਂਡ ਵਿੱਚ ਰਹਿਣ ਵਾਲੇ ਗੁਰਸਿੱਖ ਭਾਈ ਗੁਰਬਖਸ਼ ਸਿੰਘ ਪਟਵਾਰੀ ਜੀ ਦੀ ਹੈ। ਗੁਰਬਖਸ਼ ਸਿੰਘ ਜੀ ਹੋਤੀ ਮਰਦਾਨ ਦੀ ਸੰਗਤ ਕਰਦੇ ਸੀ ਤੇ ਉਹਨਾਂ ਦੀ ਪ੍ਰੇਰਣਾ ਸਦਕਾ ਹੀ ਉਹਨਾਂ ਨੇ ਉੱਥੋਂ ਅੰਮ੍ਰਿਤਪਾਨ ਕੀਤਾ ਸੀ ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਦੋਂ ਤੋਂ ਉਹਨਾਂ ਨੇ ਅੰਮ੍ਰਿਤ ਛਕਿਆ ਉਹ ਹਰ ਰੋਜ਼ 33 ਮਾਲਾ ਮੂਲ ਮੰਤਰ ਦੀਆਂ ਕਰਨ ਲੱਗੇ। ਲਗਾਤਾਰ ਆਪਣੀ ਜ਼ਿੰਦਗੀ ਦਾ ਨਿਤਨੇਮ ਬਣਾ ਕੇ ਉਹਨਾਂ ਨੇ 33 ਮਾਲਾ ਮੂਲ ਮੰਤਰ ਦੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਮਾਂ ਬੀਤਦਾ ਗਿਆ ਅਤੇ ਸਮਾਂ ਪਾ ਕੇ ਭਾਈ ਗੁਰਬਖਸ਼ ਸਿੰਘ ਜੀ ਇੰਗਲੈਂਡ ਚਲੇ ਗਏ। ਇੰਗਲੈਂਡ ਆ ਕੇ ਉਹਨਾਂ ਨੇ ਆਪਣਾ ਨਿਤਨੇਮ ਜਾਰੀ ਰੱਖਿਆ। ਜਿੱਥੇ ਉਹ ਹਰ ਰੋਜ਼ ਮੂਲ ਮੰਤਰ ਦਾ ਸਿਮਰਨ ਕਰਦੇ ਸੀ ਉੱਥੇ ਹੀ ਨਾਲ ਨਾਲ ਉਹ ਹੋਰ ਬਾਣੀਆਂ ਜਿਵੇਂ ਸੁਖਮਨੀ ਸਾਹਿਬ, ਆਸਾ ਦੀ ਵਾਰ, ਅੰਮ੍ਰਿਤ ਵੇਲੇ ਦਾ ਨਿਤਨੇਮ, ਰਹਿਰਾ ਸਾਹਿਬ, ਕੀਰਤਨ ਸੋਹਿਲਾ ਆਦਿ ਬਾਣੀਆਂ ਦਾ ਜਾਪ ਵੀ ਕਰਦੇ ਸੀ। ਹੁਣ ਭਾਈ ਗੁਰਬਖਸ਼ ਸਿੰਘ ਤੇ ਵਾਹਿਗੁਰੂ ਦੀ ਬਹੁਤ ਕਿਰਪਾ ਹੋ ਗਈ ਸੀ। ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਨੋਖੀ ਗੱਲ ਹੁੰਦੀ ਹੈ। ਭਾਈ ਗੁਰਬਖਸ਼ ਸਿੰਘ ਜੀ ਦੱਸਦੇ ਹਨ ਕਿ ਇੰਗਲੈਂਡ ਦੇ ਵਿੱਚ ਇੱਕ ਵਾਰ ਬਹੁਤ ਹੀ ਪਹੁੰਚਿਆ ਹੋਇਆ ਮੁਸਲਮਾਨ ਪੀਰ ਆਇਆ। ਉਸ ਪੀਰ ਦੇ ਮਗਰ ਬਹੁਤ ਦੁਨੀਆ ਲੱਗੀ ਹੋਈ ਸੀ ਕਿਉਂਕਿ ਉਸ ਪੀਰ ਨੇ ਬਹੁਤ ਹੀ ਸ਼ਿਲੇ ਕੱਢੇ ਹੋਏ ਸਨ। ਉਸ ਕੋਲ ਬਹੁਤ ਰਿੱਧੀਆਂ ਸਿੱਧੀਆਂ ਅਤੇ ਕਈ ਗੈਬੀ ਸ਼ਕਤੀਆਂ ਵੀ ਸਨ। ਬਹੁਤ ਸਾਰੇ ਸਿੱਖ ਲੋਕ ਵੀ ਉਸਦੇ ਮਗਰ ਲੱਗੇ ਹੋਏ ਸਨ ਕਿਉਂਕਿ ਜ਼ਿਆਦਾਤਰ ਲੋਕਾਂ ਦਾ ਝੁਕਾਵ ਸ਼ਕਤੀ ਵੱਲ ਵੱਧ ਹੁੰਦਾ ਹੈ ਅਤੇ ਪਰਮਾਤਮਾ ਵੱਲ ਘੱਟ ਹੁੰਦਾ ਹੈ। ਕਿਸੇ ਸੱਜਣ ਨੇ ਭਾਈ ਗੁਰਬਖਸ਼ ਸਿੰਘ ਜੀ ਨੂੰ ਕਿਹਾ ਕਿ ਭਾਈ ਸਾਹਿਬ ਕਿ ਪੀਰ ਸਾਹਿਬ ਸਾਡੇ ਸ਼ਹਿਰ ਵਿੱਚ ਆਏ ਹੋਏ ਹਨ, ਉਹ ਬਹੁਤ ਪਹੁੰਚੇ ਹੋਏ ਸਨ, ਚਲੋ ਉਹਨਾਂ ਦੇ ਦਰਸ਼ਨ ਕਰਨ ਲਈ ਜਾਂਦੇ ਹਾਂ। ਭਾਈ ਗੁਰਬਖਸ਼ ਸਿੰਘ ਜੀ ਨੇ ਕਿਹਾ ਕਿ ਮੈਂ ਤਾਂ ਗੁਰੂ ਦਾ ਸਿੱਖ ਹਾਂ ਅਤੇ ਗੁਰੂ ਘਰ ਜਾ ਕੇ ਗੁਰੂ ਦੇ ਦਰਸ਼ਨਾਂ ਦਾ ਅਭਿਲਾਸ਼ੀ ਹਾਂ ਜਾਂ ਫਿਰ ਗੁਰੂ ਦੀ ਸੰਗਤ ਦੇ ਦਰਸ਼ਨਾਂ ਦੀ ਤਾਂਘ ਰੱਖਦਾ ਹਾਂ। ਕਿਸੇ ਗੁਰਸਿੱਖ ਪਿਆਰੇ ਦੀ ਸੰਗਤ ਕਰਨਾ ਪਸੰਦ ਕਰਦਾ ਹਾਂ। ਉਹ ਇੱਕ ਮੁਸਲਮਾਨ ਪੀਰ ਹੈ ਅਤੇ ਅਸੀਂ ਗੁਰੂ ਦੇ ਸਿੱਖ, ਸਾਡਾ ਤੇ ਉਸਦਾ ਕੀ ਸੰਬੰਧ ਹੈ। ਭਾਈ ਗੁਰਬਖਸ਼ ਸਿੰਘ ਜੀ ਨੇ ਉਸ ਪੀਰ ਦੇ ਕੋਲ ਜਾਣ ਨੂੰ ਮਨਾ ਕਰ ਦਿੱਤਾ। ਫਿਰ ਉਹ ਸੱਜਣ ਨੇ ਕਿਹਾ ਕਿ ਉਸ ਪੀਰ ਸਾਹਿਬ ਦੇ ਕੋਲ ਬਹੁਤ ਸਾਰੇ ਸਿੱਖ ਵੀ ਜਾਂਦੇ ਹਨ, ਤੁਹਾਡੇ ਉੱਥੇ ਜਾਣ ਲਈ ਕੋਈ ਹਰਜ ਨਹੀਂ ਹੈ। ਤਾਂ ਭਾਈ ਸਾਹਿਬ ਨੇ ਕਿਹਾ ਕਿ ਜਾਂਦੇ ਹੋਣਗੇ ਹੋਰ ਸਿੱਖ, ਪਰ ਮੇਰਾ ਮਨ ਨਹੀਂ ਮੰਨਦਾ। ਫਿਰ ਉਸ ਸੱਜਣ ਨੇ ਭਾਈ ਸਾਹਿਬ ਤੇ ਉੱਥੇ ਜਾਣ ਦਾ ਪ੍ਰੈਸ਼ਰ ਪਾਇਆ। ਉਸਨੇ ਕਿਹਾ ਕਿ ਜੇਕਰ ਇੱਕ ਵਾਰ ਚੱਲ ਵੀ ਗਏ ਤਾਂ ਕੀ ਫਰਕ ਪੈ ਜਾਵੇਗਾ, ਪੀਰ ਸਾਹਿਬ ਬਹੁਤ ਹੀ ਪਹੁੰਚੇ ਹੋਏ ਸਨ। ਵਾਰ ਵਾਰ ਉਸ ਸੱਜਣ ਪੁਰਸ਼ ਦੇ ਜ਼ੋਰ ਦੇਣ ਤੇ ਭਾਈ ਗੁਰਬਖਸ਼ ਸਿੰਘ ਜੀ ਉੱਥੇ ਜਾਣ ਲਈ ਤਿਆਰ ਹੋ ਗਏ। ਇੰਗਲੈਂਡ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਪੀਰ ਸਾਹਿਬ ਨੇ ਰਿਹਾਇਸ਼ ਕੀਤੀ ਸੀ। ਉਹ ਸੱਜਣ ਭਾਈ ਗੁਰਬਖਸ਼ ਸਿੰਘ ਜੀ ਨੂੰ ਲੈ ਕੇ ਉਸ ਦੀ ਰਿਹਾਇਸ਼ ਤੇ ਪਹੁੰਚ ਗਿਆ। ਉੱਥੇ ਪਹੁੰਚ ਕੇ ਦੇਖਿਆ ਤਾਂ ਪੀਰ ਸਾਹਿਬ ਨੇ ਆਪਣੇ ਰਿਹਾਇਸ਼ ਦੇ ਉੱਤੇ ਲੰਗਰ ਚਲਾਇਆ ਹੋਇਆ ਸੀ। ਜੇਕਰ ਕੋਈ ਵੀ ਆਉਂਦਾ ਸੀ ਤਾਂ ਸੇਵਕ ਉਸ ਨੂੰ ਕਹਿੰਦੇ ਸੀ ਕਿ ਪਹਿਲਾਂ ਲੰਗਰ ਛਕੋ, ਫਿਰ ਪੀਰ ਸਾਹਿਬ ਦੇ ਦਰਸ਼ਨ ਹੋਣਗੇ। ਬਹੁਤੇ ਲੋਕ ਇਸ ਗੱਲ ਦੀ ਬਹੁਤ ਘੱਟ ਵਿਚਾਰ ਕਰਦੇ ਹਨ, ਪਰ ਭਾਈ ਗੁਰਬਖਸ਼ ਸਿੰਘ ਜੀ ਨੇ ਕਿਸੇ ਸੇਵਕ ਨੂੰ ਪੁੱਛ ਲਿਆ ਕਿ ਲੰਗਰ ਦੇ ਵਿੱਚ ਕੀ ਬਣਿਆ ਹੋਇਆ ਹੈ, ਤਾਂ ਕਿਸੇ ਸੇਵਕ ਨੇ ਕਿਹਾ ਕਿ ਇੱਥੇ ਕੂਠਾ ਮਾਸ ਰਿੰਨਿਆ ਹੋਇਆ ਹੈ। ਭਾਈ ਸਾਹਿਬ ਨੇ ਦੇਖਿਆ ਉੱਥੇ ਕਈ ਸਿੱਖ ਲੋਕ ਵੀ ਇਹ ਲੰਗਰ ਛਕ ਰਹੇ ਸੀ। ਇਹ ਸਭ ਦੇਖ ਕੇ ਭਾਈ ਗੁਰਬਖਸ਼ ਸਿੰਘ ਨੇ ਕਿਹਾ ਕਿ ਮੈਂ ਭੁੱਖਾ ਰਹਿ ਲਵਾਂਗਾ, ਪਰ ਮੈਂ ਇਹ ਖਾਣਾ ਨਹੀਂ ਖਾਵਾਂਗਾ। ਫਿਰ ਜਦੋਂ ਭਾਈ ਸਾਹਿਬ ਨੇ ਇਸ ਖਾਣੇ ਨੂੰ ਖਾਣ ਤੋਂ ਮਨਾ ਕਰ ਦਿੱਤਾ ਤਾਂ ਕਿਸੇ ਸੇਵਕ ਨੇ ਅੰਦਰ ਜਾ ਕੇ ਪੀਰ ਸਾਹਿਬ ਨੂੰ ਦੱਸਿਆ ਕਿ ਬਾਹਰ ਇੱਕ ਸਿੱਖ ਆਇਆ ਹੋਇਆ ਹੈ ਅਤੇ ਉਹ ਲੰਗਰ ਛਕਣ ਤੋਂ ਮਨਾ ਕਰ ਰਿਹਾ ਹੈ। ਇਸ ਤਰ੍ਹਾਂ ਮਨਾ ਕਰਨ ਦੇ ਨਾਲ ਉਸ ਪੀਰ ਦੀ ਤੇ ਧਰਮ ਦੀ ਬੇਇੱਜ਼ਤੀ ਸਮਝੀ ਗਈ। ਜਦੋਂ ਉਸ ਪੀਰ ਨੂੰ ਪਤਾ ਲੱਗਿਆ ਤਾਂ ਉਸ ਪੀਰ ਸਾਹਿਬ ਨੇ ਪੁੱਛਿਆ ਕਿ ਕੌਣ ਹੈ ਉਹ ਅਤੇ ਕਿੱਥੇ ਹੈ। ਸੇਵਕ ਦੇ ਇਸ਼ਾਰਾ ਕਰਨ ਤੇ ਪੀਰ ਸਾਹਿਬ ਨੇ ਆਪਣੇ ਕਮਰੇ ਦੇ ਬਾਹਰ ਝਾਤੀ ਮਾਰੀ ਅਤੇ ਉਸ ਗੁਰਸਿੱਖ ਵੱਲ ਤੱਕਿਆ। ਕੁਝ ਸਮਾਂ ਬਾਅਦ ਉਹ ਪੀਰ ਆਪਣੇ ਕਮਰੇ 'ਚੋਂ ਬਾਹਰ ਆਉਂਦਾ ਹੈ। ਉਸ ਪੀਰ ਨੇ ਦੂਰ ਖੜਾ ਹੋ ਕੇ ਜੋ ਕੋਈ ਵੀ ਉਸ ਕੋਲ ਸ਼ਕਤੀ ਸੀ ਜਾਂ ਫਿਰ ਸ਼ਿਲਾ ਸੀ ਉਸਦਾ ਪ੍ਰਯੋਗ ਕਰਕੇ ਭਾਈ ਗੁਰਬਖਸ਼ ਸਿੰਘ ਤੇ ਆਪਣਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ। ਭਾਈ ਗੁਰਬਖਸ਼ ਸਿੰਘ ਜੀ ਦੱਸਦੇ ਹਨ ਕਿ ਜਦੋਂ ਉਸ ਪੀਰ ਨੇ ਆਪਣੇ ਮੰਤਰਾਂ ਦੀ ਸ਼ਕਤੀ ਦਾ ਪ੍ਰਯੋਗ ਕਰਕੇ ਆਪਣਾ ਪ੍ਰਭਾਵ ਮੇਰੇ ਤੇ ਪਾਉਣਾ ਚਾਹਿਆ ਤੇ ਉਹ ਪੀਰ ਉਹਨਾਂ ਵੱਲ ਇੱਕ ਟੱਕ ਦੇਖਦਾ ਰਿਹਾ ਤੇ ਭਾਈ ਗੁਰਬਖਸ਼ ਸਿੰਘ ਜੀ ਨੂੰ ਕੁਝ ਸਮਾਂ ਪਿੱਛੋਂ ਇਹ ਮਹਿਸੂਸ ਹੋਣ ਲੱਗਾ ਕਿ ਉਹਨਾਂ ਦਾ ਸਰੀਰ ਜੜ ਹੋਣ ਲੱਗ ਪਿਆ ਹੈ। ਭਾਈ ਸਾਹਿਬ ਸੋਚਣ ਲੱਗੇ ਕਿ ਇਹ ਕੀ ਹੋ ਰਿਹਾ ਹੈ ਕਿਉਂਕਿ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਅਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਇਹ ਕੌਣ ਕਰ ਰਿਹਾ ਹੈ। ਭਾਈ ਸਾਹਿਬ ਨੇ ਦੱਸਿਆ ਕਿ ਉਹਨਾਂ ਉੱਪਰ ਉਸ ਸਮੇਂ ਗੁਰੂ ਨਾਨਕ ਸਾਹਿਬ ਨੇ ਰਹਿਮਤ ਕੀਤੀ। ਉਹਨਾਂ ਅੰਦਰ ਲਗਾਤਾਰ ਮੂਲ ਮੰਤਰ ਦਾ ਜਾਪ ਚਲੰਤ ਸੀ ਅਤੇ ਉਸ ਸਮੇਂ ਉਹਨਾਂ ਦੀ ਸੁਰਤੀ ਮੂਲ ਮੰਤਰ ਦੇ ਨਾਲ ਜੁੜ ਗਈ। ਭਾਈ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਫਿਰ ਮੂਲ ਮੰਤਰ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਫਿਰ ਬਸ 1 ਜਾਂ 2 ਮਿੰਟ ਦੀ ਗੱਲ ਸੀ, ਉਹ ਪੀਰ ਜੋ ਮੰਤਰਾਂ ਦੇ ਨਾਲ ਭਾਈ ਸਾਹਿਬ ਨੂੰ ਆਪਣੇ ਵਸ ਵਿੱਚ ਕਰਨਾ ਚਾਹੁੰਦਾ ਸੀ ਉਸਦਾ ਮੰਤਰ ਉਲਟਾ ਹੀ ਉਸਦੇ ਉੱਪਰ ਪੈ ਗਿਆ। ਇਸ ਤਰ੍ਹਾਂ ਉਲਟਾ ਮੰਤਰ ਪੈਣ ਦੇ ਨਾਲ ਉਸ ਪੀਰ ਨੂੰ ਅਚਾਨਕ ਇੱਕ ਚੱਕਰ ਆਇਆ ਤੇ ਉਹ ਦੂਰ ਜਾ ਕੇ ਡਿੱਗਿਆ ਅਤੇ ਉਸਦਾ ਸਿਰ ਕੰਨ ਦੇ ਵਿੱਚ ਵੱਜਿਆ ਅਤੇ ਸਿਰ ਫਟ ਗਿਆ। ਉਸਦੇ ਸਿਰ ਦੇ ਵਿੱਚੋਂ ਖੂਨ ਨਿਕਲਣ ਲੱਗਾ। ਇਹ ਸਭ ਦੇਖ ਕੇ ਉਸਦੇ ਸ਼ਰਧਾਲੂ ਬਹੁਤ ਹੀ ਘਬਰਾ ਗਏ ਅਤੇ ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ ਕਿਉਂਕਿ ਇਹ ਅੰਦਰੂਨੀ ਸ਼ਕਤੀਆਂ ਦੀ ਲੜਾਈ ਚੱਲ ਰਹੀ ਸੀ। ਆਖਰ ਭਾਈ ਗੁਰਬਖਸ਼ ਸਿੰਘ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਸਾਰਿਆਂ ਦਾ ਧਿਆਨ ਹੁਣ ਉਹਨਾਂ ਦੇ ਵੱਲ ਹੈ ਕਿਉਂਕਿ ਉਹਨਾਂ ਦਾ ਪੀਰ ਉਹਨਾਂ ਦੇ ਕਰਕੇ ਹੀ ਬਾਹਰ ਆਇਆ ਸੀ। ਉਸਨੇ ਭਾਈ ਸਾਹਿਬ ਦੇ ਉੱਤੇ ਮੰਤਰ ਚਲਾਇਆ ਸੀ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਸਦਾ ਮੰਤਰ ਉਸ ਤੇ ਹੀ ਉਲਟਾ ਚੱਲ ਗਿਆ ਸੀ। ਕਿਤੇ ਉਸ ਪੀਰ ਦੇ ਮੁਰੀਦ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੂੰ ਨਾ ਫੜ ਲੈਣ ਜਾਂ ਫਿਰ ਕੋਈ ਦੁਰਵਿਵਹਾਰ ਨਾ ਕਰਨ, ਇਹ ਸੋਚ ਕੇ ਭਾਈ ਗੁਰਬਖਸ਼ ਸਿੰਘ ਜੀ ਉੱਥੋਂ ਚਲੇ ਗਏ ਅਤੇ ਆਪਣੇ ਘਰ ਆ ਗਏ। ਪੀਰ ਸਾਹਿਬ ਨੂੰ ਚੁੱਕ ਕੇ ਹਸਪੀਟਲ ਲਿਜਾਇਆ ਗਿਆ, ਸਿਰ ਤੇ ਟਾਂਕੇ ਲੱਗੇ ਅਤੇ ਕਈ ਦਿਨਾਂ ਬਾਅਦ ਉਸ ਨੂੰ ਛੁੱਟੀ ਮਿਲੀ। ਫਿਰ ਜਦੋਂ ਪੀਰ ਸਾਹਿਬ ਘਰ ਵਾਪਸ ਆਏ ਤਾਂ ਉਸਨੇ ਆਪਣੇ ਕੁਝ ਖਾਸ ਸਿੱਖ ਮੁਰੀਦਾਂ ਨੂੰ ਸੱਦ ਕੇ ਕਿਹਾ ਕਿ ਉਸ ਦਿਨ ਜੋ ਗੁਰਸਿੱਖ ਆਇਆ ਸੀ ਉਸ
ਉਹ ਫਿਰ ਭਾਈ ਗੁਰਬਖਸ਼ ਸਿੰਘ ਦੇ ਕੋਲ ਗਏ ਅਤੇ ਜਾਣ ਦੇ ਲਈ ਜ਼ੋਰ ਪਾਉਣ ਲੱਗੇ ਅਤੇ ਕਿਹਾ ਕਿ ਪੀਰ ਸਾਹਿਬ ਦਾ ਖਾਸ ਹੁਕਮ ਹੈ। ਭਾਈ ਸਾਹਿਬ ਨੇ ਕਿਹਾ ਕਿ ਮੈਂ ਸੱਚੀ ਗੱਲ ਦੱਸਦਾ ਹਾਂ ਕਿ ਮੈਂ ਪਿਛਲੀ ਵਾਰ ਉੱਥੇ ਗਿਆ ਸੀ ਤਾਂ ਪੀਰ ਸਾਹਿਬ ਨੂੰ ਚੱਕਰ ਆ ਕੇ ਉਹਨਾਂ ਦਾ ਸਿਰ ਫਟ ਗਿਆ ਸੀ ਅਤੇ ਜੇਕਰ ਇਸ ਵਾਰ ਵੀ ਪੀਰ ਸਾਹਿਬ ਨੂੰ ਕੁਝ ਹੋ ਗਿਆ ਤਾਂ ਤੁਸੀਂ ਸਾਰਿਆਂ ਨੇ ਮੈਨੂੰ ਫੜ ਲੈਣਾ ਹੈ, ਇਸ ਲਈ ਮੈਂ ਉੱਥੇ ਨਹੀਂ ਜਾਣਾ। ਤੀਸਰੀ ਵਾਰ ਪੀਰ ਸਾਹਿਬ ਨੇ ਕਿਹਾ ਕਿ ਉਸਨੂੰ ਗਰੰਟੀ ਦਿਓ ਕਿ ਉਸਨੂੰ ਕੋਈ ਕੁਝ ਨਹੀਂ ਕਹੇਗਾ, ਬਸ ਇੱਕ ਵਾਰ ਉਹ ਉਸਨੂੰ ਆ ਕੇ ਦਰਸ਼ਨ ਦੇ ਦੇਵੇ। ਇੰਨੀ ਵਾਰ ਜ਼ੋਰ ਪਾਉਣ ਤੇ ਭਾਈ ਸਾਹਿਬ ਨੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਅਤੇ ਉਸ ਪੀਰ ਨੂੰ ਮਿਲਣ ਦੇ ਲਈ ਚਲੇ ਗਏ। ਜਦੋਂ ਭਾਈ ਸਾਹਿਬ ਜੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਪੀਰ ਸਾਹਿਬ ਘਰ ਦੇ ਬਾਹਰ ਖੜੇ ਹੋ ਕੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਉਡੀਕ ਕਰ ਰਹੇ ਹਨ। ਸਾਰੇ ਲੋਕ ਇਹ ਦੇਖ ਕੇ ਬਹੁਤ ਹੈਰਾਨ ਹੋ ਗਏ। ਪੀਰ ਸਾਹਿਬ ਨੇ ਸਾਰਿਆਂ ਨੂੰ ਬਾਹਰ ਰੁਕਣ ਦੇ ਲਈ ਕਿਹਾ ਅਤੇ ਭਾਈ ਸਾਹਿਬ ਨੂੰ ਆਪਣੇ ਆਸਣ ਵਾਲੇ ਕਮਰੇ ਦੇ ਵਿੱਚ ਲੈ ਗਏ। ਉਸ ਪੀਰ ਦੇ ਬਹੁਤ ਜ਼ੋਰ ਪਾਉਣ ਤੇ ਭਾਈ ਸਾਹਿਬ ਨੂੰ ਉਸਨੇ ਆਪਣੇ ਆਸਣ ਦੇ ਉੱਤੇ ਬਿਠਾਇਆ। ਉਸਨੇ ਭਾਈ ਸਾਹਿਬ ਨੂੰ 10,000 ਪੌਂਡ ਅਤੇ ਇੱਕ ਕੀਮਤੀ ਤਸਬੀ ਭੇਟ ਕੀਤੀ। ਫਿਰ ਉਸ ਪੀਰ ਨੇ ਭਾਈ ਸਾਹਿਬ ਨੂੰ ਕਿਹਾ ਕਿ ਉਹ ਬਹੁਤ ਹੈਰਾਨ ਹੈ। ਉਸਨੇ ਦੱਸਿਆ ਕਿ ਉਸਨੇ 18 ਸ਼ਿਲੇ ਕੱਢੇ ਹੋਏ ਹਨ, ਉਸਦੇ ਕੋਲ ਹੋਰ ਵੀ ਬਹੁਤ ਸਾਰੀਆਂ ਰਿੱਧੀਆਂ ਸਿੱਧੀਆਂ ਸਨ, ਉਸ ਦੀ ਸ਼ਕਤੀ ਦੇ ਸਾਹਮਣੇ ਕੋਈ ਵੀ ਟਿਕ ਨਹੀਂ ਸਕਦਾ। ਉਸ ਮੰਤਰ ਦੀ ਸ਼ਕਤੀ ਦੇ ਨਾਲ ਉਹ ਹਰ ਇੱਕ ਨੂੰ ਬਸ ਵਿੱਚ ਕਰ ਲੈਂਦਾ ਹੈ, ਪਰ ਇੱਕ ਤੂੰ ਹੀ ਗੁਰੂ ਦਾ ਸਿੱਖ ਹੈ ਜੋ ਉਸ ਮੰਤਰ ਦੇ ਪ੍ਰਭਾਵ ਦੇ ਵਿੱਚ ਨਹੀਂ ਆਇਆ, ਸਗੋਂ ਉਸਦਾ ਉਲਟਾ ਬਾਹਰ ਮੇਰੇ ਤੇ ਪੈ ਗਿਆ। ਪੀਰ ਸਾਹਿਬ ਨੇ ਭਾਈ ਸਾਹਿਬ ਨੂੰ ਕਿਹਾ ਕਿ ਉਹਨਾਂ ਦੇ ਕੋਲ ਕਿਹੜੀ ਸ਼ਕਤੀ ਹੈ। ਭਾਈ ਸਾਹਿਬ ਨੂੰ ਕੁਝ ਵੀ ਸਮਝ ਨਾ ਲੱਗਿਆ ਤੇ ਉਹਨਾਂ ਨੇ ਪੀਰ ਨੂੰ ਕਿਹਾ ਕਿ ਉਹਨਾਂ ਦੇ ਕੋਲ ਕੋਈ ਵੀ ਸ਼ਕਤੀ ਜਾਂ ਸ਼ਿਲਾ ਨਹੀਂ ਹੈ। ਪੀਰ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਉਸਨੂੰ ਸਭ ਕੁਝ ਆਪਣੇ ਬਾਰੇ ਦੱਸ ਦਿੱਤਾ ਹੈ, ਹੁਣ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਉਸਨੂੰ ਸਭ ਕੁਝ ਦੱਸਣ। ਭਾਈ ਸਾਹਿਬ ਨੇ ਕਿਹਾ ਕਿ ਕੋਈ ਗੱਲ ਹੈ ਹੀ ਨਹੀਂ ਤਾਂ ਮੈਂ ਕੀ ਦੱਸਾਂ, ਕੁਝ ਵੀ ਗੁਪਤ ਨਹੀਂ ਹੈ। ਪੀਰ ਦੇ ਜ਼ੋਰ ਪਾਉਣ ਤੇ ਭਾਈ ਸਾਹਿਬ ਨੇ ਕਿਹਾ ਕਿ ਇਹ ਸਭ ਕੁਝ ਮੇਰੇ ਗੁਰੂ ਨਾਨਕ ਦੀ ਰਹਿਮਤ ਕਿਰਪਾ ਸਦਕਾ ਹੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਹੈ। ਭਾਈ ਸਾਹਿਬ ਨੇ ਪੀਰ ਨੂੰ ਦੱਸਿਆ ਕਿ ਉਹਨਾਂ ਨੇ 5 ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲੈ ਕੇ 33 ਮਾਲਾ ਹਰ ਰੋਜ਼ ਮੂਲ ਮੰਤਰ ਦੀਆਂ ਤੇ ਹੋਰਨਾਂ ਬਾਣੀਆਂ ਦਾ ਨਿਤਨੇਮ ਬਣਾਇਆ ਹੋਇਆ ਹੈ। ਗੁਰੂ ਦੀ ਕਿਰਪਾ ਦੇ ਨਾਲ 3 ਵਜੇ ਅੰਮ੍ਰਿਤ ਵੇਲੇ ਉੱਠ ਕੇ 8-9 ਵਜੇ ਤੱਕ ਨਿਤਨੇਮ ਕਰਕੇ ਗੁਰੂ ਘਰ ਜਾ ਕੇ ਗੁਰੂ ਦੇ ਦਰਸ਼ਨ ਕਰਦੇ ਹਨ। ਹੋਰ ਕੋਈ ਸ਼ਿਲਾ, ਰਿੱਧੀ ਸਿੱਧੀ ਜਾਂ ਮੰਤਰ ਨਹੀਂ ਕੱਢਿਆ ਹੋਇਆ। ਉਸ ਸਮੇਂ ਉਸ ਪੀਰ ਨੇ ਭਾਈ ਸਾਹਿਬ ਨੂੰ ਨਮਸਕਾਰ ਕੀਤੀ ਅਤੇ ਸਜਦਾ ਕੀਤਾ। ਉਸ ਪੀਰ ਨੇ ਭਾਈ ਸਾਹਿਬ ਨੂੰ ਕਿਹਾ ਕਿ ਧੰਨ ਹੈ ਤੂੰ ਜਿਸਨੇ ਆਪਣੇ ਗੁਰੂ ਦਾ ਮੰਤਰ ਮੂਲ ਮੰਤਰ ਦੀ ਸਾਧਨਾ ਕੀਤੀ ਹੈ, ਪਰ ਤੇਰੇ ਅੰਦਰ ਬਹੁਤ ਹੀ ਜ਼ਿਆਦਾ ਸ਼ਕਤੀ ਹੈ, ਇੰਨੀ ਜ਼ਿਆਦਾ ਸ਼ਕਤੀ ਹੈ ਕਿ ਤੇਰੇ ਅੱਗੇ ਵੱਡੇ ਵੱਡੇ ਪੀਰ ਵੀ ਝੁੱਕ ਜਾਣਗੇ, ਪਰ ਇਸ ਦੇ ਬਾਵਜੂਦ ਵੀ ਤੁਸੀਂ ਇੱਕ ਸਾਦੀ ਜ਼ਿੰਦਗੀ ਬਤੀਤ ਕਰ ਰਹੇ ਹੋ, ਤੁਹਾਡੇ ਉੱਤੇ ਗੁਰੂ ਦੀ ਬਹੁਤ ਹੀ ਕਿਰਪਾ ਹੈ। ਉਸ ਸਮੇਂ ਭਾਈ ਸਾਹਿਬ ਇਹ ਸਭ ਦੱਸ ਕੇ ਉੱਠ ਗਏ ਅਤੇ ਉਸ ਪੀਰ ਦੀ ਦਿੱਤੀ ਹੋਈ ਭੇਟਾ ਵੱਲ ਧਿਆਨ ਨਾ ਮਾਰਿਆ, ਬਿਨਾਂ ਕਿਸੇ ਡਰ ਤੋਂ ਉਹ ਬਾਹਰ ਆ ਗਏ। ਭਾਈ ਸਾਹਿਬ ਨੇ ਦੱਸਿਆ ਕਿ 20 ਸਾਲ ਹੋ ਗਏ ਹਨ ਮੁੜ ਕੇ ਉਹ ਪੀਰ ਇੰਗਲੈਂਡ ਦੇ ਵਿੱਚ ਨਹੀਂ ਆਇਆ।